अस्सलाम वालेकुम नाज़रीन, तुसी देख रहे हो अलबेला टीवी। फिल्म इंडस्ट्री पाकिस्तान दी जिते ते बेपनाह अरूज रहा है, और ऐसी ऐसी फिल्म बनाई उन्होंने कि पूरी दुनिया च पाकिस्तान दी फिल्म दे चर्चे सन। और फिल्म दे विच एक हीरो, एक हीरवन और एक विलन, और उहदे अलावा एक्स्ट्रा लोग जिहड़े काम करदे ने वो फिल्म दी जमानत हुंदे ने। ते अज मेरे नाल पाकिस्तान दे बहुत सीनियर फनकार भी ने, फाइटर भी ने, और फिल्म इंडस्ट्री च उन्होंने की किया असी उन्हां दी जुबानी सुणांगे। हाजी एहसन साहब, अस्सलाम वालेकुम। वालेकुम अस्सलाम। हाजी साहब ठीक हो तुसी? अलहमदुल्ला जी, खैरियत बिल्कुल, तुसी ठीक हो? मैं तुहानू हाजी साहब इसलिए कह रहा क्योंकि सारी दुनिया तुहानू हाजी साहब ही कहती है, तो लेकिन फिल्म इंडस्ट्री च तुहाडा की नाम सीगा? मैनू हैदर चौधरी ने मेरा नाम टिंड कराने तो बाद युल रख दिता, युल ब्राइनर के नाँ तो। ते उस समय मैं आसन आसन कहते आसन। तो फिल्म इंडस्ट्री च मेरा ख्याल एज ए फाइटर काम किया जी? एज ए फाइटर भी बहुत ज़्यादा काम किया, उस तो बाद छोटे छोटे रोल भी करते रहे, विलन पोर्शन च भी करते रहे, हीरो पोर्शन च भी करते रहे। ते तुसी ते अपनी अखा दे नाल सारे हीरो हीरवना उन्हां दे नाल बकायदा तुसी काम भी किया, ते मतलब कैसे लोग सन वो लोग? उस दो लोगों की तो मिसाल ही कोई नहीं जनाब, इखलाक च बेहतरीन, कम दसन च बेहतरीन, जूनियर नू लैके चलन च बेहतरीन। उन्होंने तो मैं तो किसी केड़ी गल की मैं मिसाल देवां, दर्पण तो लैके संतोष साहब, दर्पण साहब, मुहम्मद अली साहब, वहीद नुराज साहब, केड़ा बंदा जिन्ना असी काम नहीं किया, सब ने काम किए। और सुल्तान रही साहब बेपना नहीं, वह तो ताडे माशाला बहुत ही मुहब्बत सी जी जी, उन्होंने बहुत प्यार हो गया इब्तदाई दौर से ही, क्योंकि वो उन्होंने भी स्ट्रगल दौर से, असी भी स्ट्रगल दौर से ही उन्होंने नाल शामिल हो गए उस काफले, तो फिर मुहब्बत प्यार अगे वधदे वधदे भरावां वाला सिलसिला हो गया। मतलब कि तुसी पाकिस्तान के हर हीरो को घसुन खाते ने? बेशुमार बेशुमार, कोई शक नहीं, क्योंकि फाइटर का काम से ना कि हीरो नू हाइट देनी है। तो यह जिहड़े फिल्म दे विच लड़ाई होंदी सी अडशू अडशू, वो पिछों म्यूजिक होंदा जां तुसी मूंह नाल ही करदे सी? नहीं सर, पिछों म्यूजिक होंदा बकायदा। हाँ जी, रिकॉर्डिंग होंदी बकायदा, और जिहड़ा पिछे वो की उन कहिंदे साउंड सिस्टम लगा हुंदा सी बकायदा, बैकग्राउंड म्यूजिक जिहनूं कहिंदे। तो मतलब वो स्टूडियो के रौनक ही इन होंदिया सी, एक टाइम से अठ अठ फिल्मों की शूटिंग हो रही थी। तो मतलब इधर तुसी सुल्तान राई कोलों घसुन खाधे ने, अगों तुसी वहीद मुराद को चपेड़ा खा रहे हो, उत्थों तुसी निकले हो, तुसी दे चले गए लाले सुधीर को ठुडे मार रहे हैं। तो मतलब वो काम का एक रूज बड़ा सी, बड़ा बेपनाह काम जी, काम सौण नूं तरसदे हुंदे सी लोग। एक दया राई साहब ने फिर टैडी शिफ्ट शुरू कर दी, सवेरे 7 बजे उठना, 10 बजे तक उन्होंने वो काम करना, फिर 10 तो 12 तक दूजी शिफ्ट दे देनी, इस तरह करते करते उन्होंने तो 14-14, 15-15 फिल्मों काम किया। तो उन्होंने वजह तो उन्हें नाल नाल असी भी दौड़ना हों, जिधर वो जाते फाइटर भी दौड़े जा रहे हैं, उधर दूसरे पास भी उन्होंने मारना से, इन्होंने भी मारना से। फिर इस तो बाद कि असी तो राई साहब नाल भी काफ़ी काम किया, मगर दूसरे लोगों नाल भी बेशुमार, क्योंकि साडा एक ग्रुप बहुत अच्छा सी, मजी शाह साहब फाइट इंस्ट्रक्टर सन, उन्होंने असं शिगिरद हो गए, उन्होंने फिर साड़ियाँ जिम्मेदारियां बेशुमार वध गई, कोई टाइम नहीं सी हुंदा सौण नूं घर जाणा। तो माशाल्लाह तुसी भी अपने जिस्म नूं बड़ा अच्छा बनाया सी, तुसी मिस्टर लाहौर भी रहे हो कि मिस्टर पाकिस्तान रहे हो? लाहौर नहीं, मिस्टर मुल्तान सा, मिस्टर मुल्तान, मिस्टर पाकिस्तान का मुकाबला लाहौर च जाके लड़िया सी। तो माशाल्लाह तुहाडा फिगर बड़ा अच्छा सी, और मतलब जदों भी तुसी कुड़ी चुकनी हुंदी सी तुहानूं ही अगे करदे सी, ओए चुक लो इहनूं। हाँ जी हाँ जी, बिल्कुल यह सी, बिल्कुल सेहत याब लोग सी। तो मैं किसी हीरो ने कहा वे भरावा आराम ना चुक की हो गया तेन? ये तो थोड़े नाल तो इंटरव्यू करना ही बड़े मुश्किल काम है, बाकी ये कि तुसी हाँ जी बहर ये तो नशे वो फराज आते रहे, वो मैं चुक रहा सी एक बार अपना हैदर चौहसा की एक हिरन सी मुल्तान की, बड़ी खूबसूरत लड़की सी, मैं ना याद नहीं, तो हैदर चौहसा साहब थोड़े जे इन टच है गए सन रुखसाना मुल्तानन, तो वो जनाब मैं हैद चौहसा गए, वह मैं हसा दे चुकन लगे, तो वह हैद चौहसा मैं मैं डांडा तू चुकदा क्यों, तुम की करते पे हो, सारा रिटेक हो रहा, उदो मटीरियल चलता सी बड़ा रौला सी, तो मैं क्या चौहसा साहब वो आप ही कान च कई गल कर दी ऐसी जिड़िया मैं हसा आ जाता, ये हटे तो फिर मैं चुका ना। तो वह फिर मैं जाके जनाब उत्थे बह गया कुर्सी पर, हैद चौहसा हीरोइन खड़ी रह गई, तो कहते हूँ तुम भी कुर्सी पर बैठे हो, इन्होंने बैठन दो। मैं क्या चौहसा साहब हूँ मैं इन्हों बैठन दिया या मैं भी तो ही है,
ਅਤੇ ਉਹ ਬਸ ਕੌਮੇਡੀ ਉਹਨਾਂ ਨਾਲ ਮਜ਼ਾਕ ਜਾਰੀ ਸੀ, ਮੈਂ ਕਿਹਾ ਫਿਰ ਹੁਣ ਮੈਨੂੰ ਟੋਇਆ ਕੱਢ ਦਿਓ, ਉਹਦੇ 'ਚ ਮੈਂ ਵੜ ਜਾਂਦਾ, ਤੁਹਾਡੀ ਹੀਰੋਇਨ ਇੱਥੇ ਬਹਿ ਜਾਵੇ। ਨਹੀਂ ਲੇਕਿਨ ਮਤਲਬ ਤੁਹਾਡੇ 'ਤੇ ਵੀ ਬੜੇ ਬੜੇ ਮੁਸ਼ਕਲ ਟਾਈਮ ਵੀ ਆਏ ਨੇ, ਤੁਸੀਂ ਸ਼ੀਸ਼ੇ ਬਹੁਤ ਤੋੜੇ ਨੇ, ਕਿ ਹਰ ਫਿਲਮ ਦੇ ਵਿੱਚ ਤੁਸੀਂ ਇਹਨਾਂ ਘਸੁਣ ਵਜ੍ਹਾ ਤਾਂ ਸ਼ੀਸ਼ਾ ਤੋੜਤਾ ਤੁਹਾਡੇ ਅੰਦਰੋਂ ਵੀ, ਅੱਜ ਕੱਲ੍ਹ ਹੁਣ ਵੀ ਅਸੀਂ ਕੱਢੀਏ ਤਾਂ ਕਾਫੀ ਸ਼ੀਸ਼ਾ ਨਿਕਲ ਸਕਦਾ ਤੁਹਾਡੇ ਅੰਦਰੋਂ। ਠੀਕ ਕਹਿੰਦੇ ਹੋ, ਮੈਂ ਤਾਂ ਜਿਸਮ ਨੂੰ ਅੱਗ ਵੀ ਲਗਾਈ ਜੀ, ਇੱਕ ਫਿਲਮ ਹੈਗੀ ਸੀ ਇੱਕ 'ਚ, ਸੁਣਿਆ ਤੁਹਾਨੂੰ ਅੱਗ ਲੱਗ ਗਈ ਸੀ ਬਕਾਇਦਾ, ਖਤਰਨਾਕ ਫਿਲਮ ਸੀ, ਮੁਸਤਫਾ ਕੁਰੈਸ਼ੀ ਦਾ ਡਬਲ ਕਰਦੇ ਆ, ਮੇਰੇ ਜਿਸਮ ਨੂੰ ਪੂਰੇ ਨੂੰ ਅੱਗ ਲੱਗ ਗਈ ਸੀ, ਫਿਰ ਅੱਲਾ ਨੇ ਬਚਾਇਆ ਬਹਾਰਨ, ਮੁਸਤਫਾ ਕੁਰੈਸ਼ੀ ਦਾ ਬੜੇ ਨਾਈਸ ਆਦਮੀ ਨੇ, ਸਾਰੀ ਰਾਤ ਮੇਰੇ ਨਾਲ ਹਸਪਤਾਲ ਬੈਠੇ ਰਹੇ, ਅਤੇ ਉਹ ਜਦ ਤੱਕ ਮੈਂ ਠੀਕ ਨਹੀਂ ਹੋਇਆ ਜਾਂ ਮੈਂ ਘਰ ਨਹੀਂ ਆਇਆ, ਉਹ ਵੀ ਘਰ ਨਹੀਂ ਗਏ, ਅਤੇ ਉਦੋਂ ਦੇ ਦੌਰ 'ਤੇ ਲੋਕ ਬੜੇ ਅੱਛੇ ਸਨ, ਬੜੇ ਪਿਆਰੇ ਲੋਕ। ਦੋ ਤਿੰਨ ਹੀਰੋਇਨਾਂ ਆਈਆਂ ਤੁਹਾਡੀ ਅੱਗ ਬੁੱਝ ਗਈ, ਇਹ ਤਾਂ ਹੁਣ ਤੁਸੀਂ ਆਪਣੇ ਕੋਲੋਂ ਇਜ਼ਾਫੀ ਪ੍ਰੋਗਰਾਮ। ਨਹੀਂ ਤਾਂ ਉਚਾਈ ਤੋਂ ਤੁਸੀਂ ਕਿੰਨੀ ਕੁ ਛਲਾਂਗ ਮਾਰੀ, ਜਿਸ ਤਰ੍ਹਾਂ ਮਤਲਬ ਉੱਤੋਂ ਨਹੀਂ ਸੀ ਮਾਰਦੇ ਹੁੰਦੇ ਲੋਕ? ਕਈ ਦਫ਼ਾ ਨਾ ਮਿਊਜ਼ਿਕ ਹਾਲ ਬਣੇ ਉਹਨੇ, ਉਹਨਾਂ ਤੋਂ ਛਾਲਾਂ ਮਾਰੀਆਂ, ਥੱਲੇ ਯੂਨਿਟ ਖੜਾ ਮਰੀ ਜਾਣ ਨੂੰ ਅਸੀਂ ਛਾਲ ਮਾਰ ਕੇ ਫੌਰਨ ਉਹਦੇ 'ਚ ਬਹਿ ਗਏ, ਬੜਾ ਖਤਰਨਾਕ ਡਾਈਵ ਕਰਕੇ ਆਉਂਦੇ ਸਨ, ਅਤੇ ਥੱਲੇ ਗੱਦੇ ਗੁੱਦੇ ਵਿਛਾਉਂਦੇ ਸਨ, ਲਾਜ਼ਮੀ ਸੀ, ਲਾਈਫ ਵਾਸਤੇ ਕੁਛ ਤਾਂ ਬਚਤ ਹੁੰਦੀ ਸੀ। ਕਦੀ ਐਂ ਤੁਸੀਂ ਛਾਲ ਮਾਰੀ ਥੱਕੇ ਹੋਵੋ ਗੱਦੇ ਦੇ ਉੱਤੇ, ਉੱਥੇ ਹੀ ਸੌਂ ਗਏ ਹੋਵੋ? ਨਹੀਂ ਨਹੀਂ, ਐਸਾ ਕਦੀ ਨਹੀਂ ਹੋਇਆ, ਕਿਉਂਕਿ ਕੰਮ ਹੁੰਦਾ ਸੀ ਬਾਹਰ ਕੰਮ ਕਰਕੇ ਅਤੇ ਫੌਰਨ ਘਰ ਆਉਣਾ। ਕਈ ਦਫ਼ਾ ਕਈ ਚੋਟਾਂ ਲੱਗੀਆਂ, ਬਾਂਹ ਟੁੱਟ ਗਈ ਮੇਰੀ ਇੱਥੋਂ ਕੋਹਣੀ, ਅਤੇ ਮੈਂ ਨਹੀਂ, ਇੱਕ ਆਊਟਡੋਰ ਦੇ ਵਿੱਚ ਸੁਣਿਆ ਫਾਈਟਰ ਗਏ ਸਨ, ਅਤੇ ਉਹ ਇੱਕ ਫਾਈਟਰ ਸਨ, ਉਹ ਜਿਹੜੇ ਬੋਲਦੇ ਵੀ ਇੱਥੋਂ ਆਓ ਅਤੇ ਇੱਥੋਂ ਇੰਝ ਕਰਕੇ, ਅਤੇ ਆਪਣੇ ਉਹ ਦਾਦਾ ਜੀ, ਹਾਂ ਉਹ ਕਹਿ ਰਹੇ ਸੀਗੇ ਫਾਈਟਰ ਨੂੰ, ਕਹਿੰਦੇ ਸੀ ਵੀ ਇਹ ਦਰਿਆ ਦੇ ਵਿੱਚ ਤੂੰ ਛਾਲ ਮਾਰਨੀ ਹੈ ਅਤੇ ਤੈਨੂੰ ਮਿਲੇਗਾ 2000 ਰੁਪਈਆ। ਉਹ ਕਹਿੰਦਾ ਜੀ ਮੈਂ 20 ਲੈਣਾ, 20,000 ਰੁਪਈਆ ਬਹੁਤ ਡੂੰਘਾ ਪਾਣੀ ਹੈ, ਅਤੇ ਉਹਨੇ ਕਹਾ ਚੱਲ 20 ਲਈ ਅਤੇ ਮਾਰ ਛਾਲ, ਅਤੇ ਉਹ ਪ੍ਰੋਡਿਊਸਰ ਨੇ ਕਿਹਾ ਕਿ 20,000 ਕਾਹਦਾ ਦੇ ਰਿਹਾ, 2000 'ਚ ਮਰਵਾ। ਉਹ ਕਹਿੰਦਾ ਤੂੰ ਚੁੱਪ ਕਰ, ਇਹ ਨਿਕਲੇਗਾ ਤਾਂ ਲਏਗਾ ਨਾ। ਨਹੀਂ ਨਹੀਂ ਇਹ ਨਹੀਂ ਗੱਲ, ਬਾਹਰ ਵਾਲੀ ਬਾਤ ਦੱਸਦਾ ਜਾਣਾ ਨਾ, ਉਹ ਬੜੇ ਭੈੜੇ ਸ਼ਾਟ ਬਣਾਉਂਦਾ ਸੀ, ਜਿਸ 'ਚ ਬੰਦੇ ਦਾ ਕੋਈ ਨਾ ਕੋਈ ਨੁਕਸਾਨ ਹੁੰਦਾ ਹੀ ਹੁੰਦਾ ਸੀ। ਹਾਂ ਅਤੇ ਇਸ ਤਰ੍ਹਾਂ ਮਤਲਬ ਮੈਨੂੰ ਯਾਦ ਆ ਰਿਹਾ ਕਿ ਕਲਾਮ ਸ਼ੂਟਿੰਗ ਕਰਨ ਵਾਸਤੇ ਗਏ ਨੇ ਮੰਗੋਰਾ, ਦੋ ਬੰਦਿਆਂ ਨੇ ਉੱਥੇ ਡੁਪਲੀਕੇਟਾਂ ਨੇ ਛਾਲ ਮਾਰਨੀ ਸੀ, ਉਹਨੇ ਦੂਸਰੇ ਪਹਿਲੇ ਨੇ ਕਿਹਾ ਕਿ ਮੈਂ ਥੱਲੇ ਜਾਵਾਂਗਾ ਅਤੇ ਮੈਂ ਹੱਥ ਬਾਹਰ ਕੱਢਾਂਗਾ ਅਤੇ ਤੂੰ ਮਾਰੀ ਛਾਲ, ਉਹਨੇ ਛਾਲ ਮਾਰੀ ਹੈ। ਅਤੇ ਦੂਸਰਾ ਗਿਰਨਾ ਸੀ ਕੈਸਰ ਮਸਤਾਨਾ ਸਾਹਿਬ ਨੇ, ਉਹ ਪਹਿਲਾ ਫੌਜੀ, ਉਹ ਗਿਆ ਅਤੇ ਉਹ ਵਾਪਸ ਹੀ ਨਹੀਂ ਆਇਆ, ਹੁਣ ਤੱਕ ਨਹੀਂ ਲੱਭੀ ਉਹਦੀ ਲਾਸ਼, ਅਤੇ ਉਹਨੇ ਫਿਰ ਛਾਲ ਨਹੀਂ ਮਾਰੀ, ਜੇ ਉਹ ਕਿਤੇ ਕਰ ਦਿੰਦਾ ਇਸ਼ਾਰਾ ਅਤੇ ਉਹ ਵੀ ਗਿਆ। ਬਿਲਕੁਲ, ਬੜੀਆਂ ਮੁਸ਼ਕਲਾਂ ਆਉਂਦੀਆਂ ਨੇ ਵਾਕਈ। ਅਤੇ ਤੁਹਾਡੇ ਸਿਰ 'ਚ ਕਦੀ ਸਹੀ ਡਾਂਗ ਵੱਜ ਗਈ ਹੋਵੇ ਐਵੇਂ ਕੰਮ ਕਰਦਿਆਂ ਕਰਦਿਆਂ? ਨਹੀਂ ਜੀ, ਲੱਗ ਜਾਂਦੀਆਂ ਨੇ, ਇਹ ਤਾਂ ਕੋਈ ਗੱਲ ਨਹੀਂ। ਜਿਹੜੇ ਅਨਬੈਲੈਂਸ ਐਕਟਰ ਨੇ, ਜਿਸ ਤਰ੍ਹਾਂ ਸਾਵਨ ਸਾਹਿਬ ਸੀ, ਉਹਨਾਂ ਦੀ ਲੱਤ 'ਤੇ ਨਹੀਂ ਕੰਟਰੋਲ ਹੁੰਦਾ, ਕਈਆਂ ਦੇ ਢਿੱਡ ਪਾੜਦੇ ਹੁੰਦੇ ਹੱਥ ਲੱਤ ਮਾਰ ਕੇ। ਨਹੀਂ ਤੁਹਾਡੀ ਤਾਂ ਸ਼ਿਫਟ ਦੇ ਪੈਸੇ ਹੁੰਦੇ ਜਾਂ ਫੀ ਘਸੋਣ ਦੇ ਪੈਸੇ ਨਹੀਂ? ਮੈਂ 50 ਰੁਪਏ ਘਸੋਣ ਲਾਂਗਾ ਭਾਅ ਜੀ। ਸ਼ਿਫਟ ਹੁੰਦੇ ਨੇ, ਫੀ ਸ਼ਿਫਟ ਪੈਸੇ ਸਮਝਣਾ। ਲੇਕਿਨ ਫਾਈਟਰਾਂ 'ਚ ਵੀ ਏ ਕਲਾਸ, ਬੀ ਕਲਾਸ, ਸੀ ਕਲਾਸ ਹੁੰਦੇ ਸਨ ਮੁੰਡੇ, ਅਤੇ ਕੁਛ ਫਾਈਟਰ ਜਿਹੜੇ ਏ ਕਲਾਸ ਉਹ ਅੱਗੇ ਖਲੋਂਦੇ ਸਨ, ਬੀ ਕਲਾਸ ਪਿੱਛੇ, ਸੀ ਕਲਾਸ ਹੋਰ ਪਿੱਛੇ। ਮੈਂ ਅਰਜ਼ ਕਰਨਾ ਕਿ ਮਤਲਬ ਅਸੀਂ ਇਹ ਕੰਮ ਵੀ ਕੀਤਾ, ਫਿਰ ਰੋਲ ਵੀ ਅੱਛੇ ਅੱਛੇ ਕੀਤੇ, ਉਹਦੇ 'ਚ ਪੈਸੇ ਵੱਧਦੇ ਨੇ, ਬਚ ਗਏ। ਇਹਦੇ 'ਚ ਏ ਕਲਾਸ ਬੀ ਕਲਾਸ ਨਹੀਂ ਹੁੰਦੇ, ਇਹ ਬੀ ਕਲਾਸ ਹੁੰਦੇ ਸਨ ਦਾੜੀ ਗਰੁੱਪ, ਉਹਨੂੰ ਨੂੰ ਬੀ ਕਲਾਸ ਕਹਿੰਦੇ ਹੁੰਦੇ ਸੀ, ਉਹਨਾਂ ਦੀ ਸ਼ਿਫਟ ਵੀ ਵੱਖਰੀ ਹੁੰਦੀ ਸੀ, ਉਹ ਹਾਫ ਸਾਡੇ ਤੋਂ ਪੈਸੇ ਲੈਂਦੇ ਸੀ, ਮਿਸਾਲ 550 ਨੇ ਤਾਂ ਉਹਨਾਂ ਦੇ 250 ਹੁੰਦੇ ਸਨ। ਜਿਸ ਤਰ੍ਹਾਂ ਉਹ ਇੱਕ ਸਈਦ ਗੁੱਜਰ ਇੱਥੇ ਤੁਹਾਡਾ ਮੁਲਤਾਨ ਦਾ, ਹਾਂ ਜੀ ਉਹ ਵੀ ਫੌਤ ਹੋ ਗਿਆ, ਉਹ ਸੀ ਉਹ ਸੌਂਦਾ ਬਹੁਤ ਸੀ, ਬਾਨੇ ਉਹ ਤਾਂ ਸਾਈਕਲ 'ਤੇ ਵੀ ਸੌਂਦਾ ਹੁੰਦਾ ਸੀ, ਬੜੀ ਮਸ਼ਹੂਰ ਗੱਲ ਹੈ ਕਿ ਉਹ ਸਾਈਕਲ 'ਤੇ ਚੱਲ ਚਲਾਉਂਦੇ ਚਲਾਉਂਦੇ ਸਾਈਕਲ 'ਤੇ ਆਪਣੀ ਨੀਂਦ ਪੂਰੀ ਕਰ ਲੈਂਦਾ। ਅੱਛਾ ਆਈ ਸਾਹਿਬ, ਇਹ ਦੱਸੋ ਕਿ ਮਤਲਬ ਕਿ ਬੜੇ ਬੜੇ ਫਾਈਟਰ ਜਿਹੜੇ ਨੇ ਉਹ ਹੀਰੋ ਬਣੇ ਨੇ, ਸ਼ਫਕਤ ਚੀਮਾ ਹੈ, ਸੁਲਤਾਨ ਰਾਏ ਸਾਹਿਬ ਪਾਕਿਸਤਾਨ ਦੇ ਮਤਲਬ ਕਿ ਗਿਨਸ ਬੁੱਕ 'ਚ ਨਾਂ ਹੈ ਉਹਨਾਂ ਦਾ, ਇੰਨੀ ਫਿਲਮ ਕੀਤੀ, ਉਹ ਵੀ ਇੱਕ ਫਾਈਟਰ ਸਨ। ਬਿਲਕੁਲ, ਰਾਏ ਸਾਹਿਬ ਨੇ ਬਤੌਰ ਫਾਈਟਰ ਹੀ ਕੰਮ ਸ਼ੁਰੂ ਕੀਤਾ ਔਰ ਬੜਾ ਅਰਸਾ ਉਹ ਕਰਦੇ ਰਹੇ ਨੇ, ਇਹ ਤਾਂ ਅੱਲਾ ਦੀ ਉਹਨਾਂ 'ਤੇ ਰਹਿਮਤ ਕਰਨੀ ਸੀ, ਬਣਨ ਉਹ ਘਰੋਂ ਐਕਟਰ ਹੀ ਆਏ ਸਨ, ਅਤੇ ਉਹ ਫਿਲਮ ਇੱਕ ਚਾਚਾ ਜੀ ਬਣੀ, ਉਹਦੇ 'ਚ ਇੱਕ ਰੋਲ ਦਿੱਤਾ, ਅਲਾਉਦੀਨ ਸਾਹਿਬ ਦਾ ਨੌਕਰ ਬਣਿਆ ਸੀ, ਅਤੇ ਉਹ ਮਤਲਬ ਮਾਲਕ ਨੂੰ ਲੱਭਦੇ ਹੀ ਫਿਰਦੀ ਆ ਉਹ ਜਿਹੜੀ ਪਾਰਟੀ ਉਹਨਾਂ ਨੂੰ ਮਾਰਨੀ ਹੈ, ਅਤੇ ਉਹ ਫਿਰ ਉਹਦੇ ਨਾਂ ਤੋਂ ਕਹਿੰਦਾ ਵੀ ਮੈਂ ਹੀ ਉਹ ਹੋਏਗਾ, ਅਤੇ ਉਹ ਫਿਰ ਉਹ ਤੋਂ ਸੈਕਰੀਫਾਈਸ ਕਰਦੇ ਇਸ ਕਰੈਕਟਰ ਤੋਂ, ਉਹਨਾਂ ਨੂੰ ਫਿਰ ਬੜੇ ਰੋਲ ਮਿਲੇ, ਫਿਰ ਕਰਦੇ ਕਰਦੇ ਅੱਲਾ ਦੀ ਰਹਿਮਤ ਉਹਨਾਂ 'ਤੇ ਇੰਨਾ ਕੁ ਰੂਜ ਆਇਆ ਕਿ ਉਹਨਾਂ ਨੇ ਰਾਜ ਕੀਤਾ ਇਸ ਫਿਲਮ ਇੰਡਸਟਰੀ 'ਤੇ। ਔਰ ਇਨਸਾਨ ਬਹੁਤ ਅੱਛੇ ਸਨ ਔਰ ਤੁਹਾਡੇ ਨਾਲ ਵਾਕਈ ਬਹੁਤ ਉਹਨਾਂ ਦੀ ਮੁਹੱਬਤ ਸੀ, ਅਸੀਂ ਸਟੂਡੀਓ ਦੇਖਦੇ ਰਹੇ ਹਾਂ ਕਿ 24 ਘੰਟੇ ਤੁਹਾਡੇ ਨਾਲ ਹੀ, ਹਾਜੀ ਸਾਹਿਬ ਕਿੱਥੇ ਨੇ, ਐਸਨ ਕਿੱਥੇ ਹੈਗਾ ਜੀ, ਅਤੇ ਲੇਕਿਨ ਜਦੋਂ ਉਹਨਾਂ ਦੇ ਨਾਲ ਇਹ ਹਾਦਸਾ ਹੋਇਆ, ਇੱਕ ਸੁਪਰ ਸਟਾਰ ਨੂੰ ਗੋਲੀ ਵੱਜ ਗਈ, ਅਤੇ ਉਦੋਂ ਵੀ ਤੁਸੀਂ ਨਾਲ ਸੋ? ਜੀ ਬਿਲਕੁਲ ਬਿਲਕੁਲ, ਮੈਂ ਹਮੇਸ਼ਾ ਹੀ ਨਾਲ ਹੁੰਦੇ ਸਾਂ, ਸਾਡਾ ਯਾਰਾਨਾ ਦੋਸਤਾਨਾ ਭਰਾਈਆਂ ਦੀ ਸੂਰਤ 'ਚ ਬਦਲ ਗਿਆ, ਅਤੇ ਕਰਦੇ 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 ਨਾਲ, ਔਰ ਆਖਰੀ ਟਾਈਮ ਵੀ ਉਹਨਾਂ ਦਾ ਮੇਰੇ ਹੱਥ 'ਚ ਹੀ ਗੁਜ਼ਰਿਆ, ਅਤੇ ਇਕੱਠੇ ਹੀ ਅਸੀਂ ਆ ਰਹੇ ਸਾਂ ਇਸਲਾਮਾਬਾਦ ਤੋਂ, ਅਤੇ ਇਹ ਹਾਦਸਾ ਹੋ ਗਿਆ। ਇੱਕ ਅਨਹੋਣੀ ਜਿਹੜੀ ਹੁੰਦੀ ਹੈ ਉਹ ਨੂੰ ਕੌਣ ਟਾਲ ਸਕਦਾ,
ਅੱਲਾਹ ਦਾ ਹੁਕਮ ਸੀ ਕਿ ਉਸ ਲਾਈਨ ਤੋਂ ਅਸੀਂ ਕ੍ਰਾਸ ਨਹੀਂ ਸੀ ਕਰਨਾ, ਅਤੇ ਉਹ ਦੇਖਦੇ ਆਨੰਦ ਫਾਨਨ ਇੱਕ ਹਾਦਸਾ ਹੋਇਆ ਜਿਹਦੇ 'ਚ ਉਹ ਇੱਕ ਅਜ਼ੀਮ ਇਨਸਾਨ। ਤੁਸੀਂ ਉਸ ਵੇਲੇ ਕਿੱਥੇ ਸੀਗੇ? ਮੈਂ ਟਾਇਰ ਬਦਲ ਰਿਹਾ ਸੀ, ਦੋਨੋਂ ਅਸੀਂ ਉਤਰੇ, ਟਾਇਰ ਦਾ ਪੰਕਚਰ ਹੋ ਰਿਹਾ ਸੀ। ਉਹਨੂੰ ਕਹਿੰਦੇ ਯਾਰ ਹਨੇਰਾ ਜ਼ਿਆਦਾ ਹੈਗਾ, ਧੁੰਦ ਦਾ ਵੀ ਸੀਗਾ ਜ਼ਬਰਦਸਤ। ਜਨਵਰੀ ਦਾ 5-8-9 ਤਰੀਕ ਹੈਗੀ ਸੀ, ਗੁਜਰਾਂਵਾਲੇ ਦੇ ਕੋਲ ਹੋਇਆ ਬਾਈ, ਗੁਜਰਾਂਵਾਲਾ ਬਾਈਪਾਸ, ਲੋਹੀਆਂ ਬਾਈਪਾਸ। ਉਦੋਂ ਤਾਂ ਉਹ ਗੈਰ ਬਾਦ ਜਗ੍ਹਾ ਸੀ, ਹੁਣ ਤਾਂ ਬੜੀ ਆਬਾਦ ਹੋ ਗਈ। ਅਤੇ ਬਸ ਉਹ ਟਾਇਰ ਬਦਲਦੇ ਬਦਲੇ ਹਾਦਸਾ ਹੋ ਗਿਆ। ਇੱਕ ਵਕਤ ਜਿਹੜਾ ਸੀ ਉਹਨਾਂ ਦਾ ਆ ਗਿਆ ਸੀ, ਵਰਨਾ ਤਾਂ ਸਵਾਲ ਹੀ ਪੈਣ। ਵੈਸੇ ਬਾ ਬਰਕਤ ਫਨਕਾਰ ਸੀ ਸੁਲਤਾਨ ਰਈ ਸਾਹਿਬ, ਅਤੇ ਉਹਨਾਂ ਦੇ ਨਾਲ ਫਿਲਮ ਇੰਡਸਟਰੀ ਦੀਆਂ ਰੌਣਕਾਂ ਵੀ ਉਂਝ ਹੀ ਚਲੀਆਂ। ਇਸ ਟਾਈਮ ਬਿਲਕੁਲ ਸਟੂਡੀਓ ਵਰਾਨ ਨੇ, ਉੱਥੇ ਬਿਲਕੁਲ ਘਰ ਬਣ ਗਏ ਨੇ, ਉੱਥੇ ਜਗ੍ਹਾ ਵਿਕ ਗਈ ਸਾਰੀ। ਅਤੇ ਤੁਹਾਡੀਆਂ ਆਪਣੀਆਂ ਜੀਪਾਂ ਵੀ ਹੁੰਦੀਆਂ ਸਨ ਜਿਹੜੀਆਂ ਬਦਮਾਸ਼ਾਂ ਦੇ ਕੋਲ ਜਾਂ ਹੀਰੋ ਨੇ ਇਸਤੇਮਾਲ ਕਰਨੀ, ਤੁਸੀਂ ਆਪਣੀਆਂ ਜੀਪਾਂ ਵੀ ਬਣਾਈਆਂ ਸੀ? ਜੀ ਬਿਲਕੁਲ, ਛੋਟੇ ਭਾਈ ਸਨ ਮਹਿਮੂਦ, ਟੀਵੀ ਸਟੇਜ ਆਰਟਿਸਟ, ਉਹ ਮਤਲਬ ਇਹਨਾਂ ਨੂੰ ਮਕੈਨਿਕ ਹੈਗੇ ਸੀ, ਅਤੇ ਲਾਹੌਰ ਜਾ ਕੇ ਫਿਰ ਅਸੀਂ ਪਹਿਲਾਂ ਉਹਨਾਂ ਨੂੰ ਜੀਪਾਂ ਲੈ ਕੇ ਦਿੱਤੀਆਂ, ਉਹ ਖੁਦ ਹੀ ਉਹਨਾਂ ਨੂੰ ਠੀਕ ਕਰ ਲੈਂਦੇ। 3-4 ਜੀਪਾਂ ਫਿਰ ਕਰ ਲਈਆਂ, ਕਿਉਂਕਿ ਡਰਾਮਿਆਂ 'ਚੋਂ ਅੰਧੇਰਾ ਉਜਾਲਾ ਯੇ ਵੋ ਕਾਫੀ, ਫਿਰ ਉਹ ਜੀਪਾਂ ਇਸਤੇਮਾਲ ਹੋਈਆਂ। ਇੰਡਸਟਰੀ ਨੂੰ ਲੋੜ ਹੁੰਦੀ ਸੀ, ਕਦੀ ਬਦਮਾਸ਼ਾਂ ਕੋਲ ਹੋਈ ਉਹਨੂੰ ਰੰਗ ਕਰਾ ਕੇ ਪੁਲਿਸ ਦੀ ਬਣਾ ਦੇਣਾ, ਇਸ ਤਰ੍ਹਾਂ ਸਾਰਾ ਸਿਲਸਿਲਾ ਚੱਲਦਾ ਰਿਹਾ। ਅਤੇ ਹੁਣ ਜਿਹੜੇ ਫਾਈਟਰ ਨੇ ਉਹ ਵਿਚਾਰੇ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਨੇ ਆਪਣਾ? ਫਾਈਟਰ ਤਾਂ ਚਲੇ ਗਏ ਜਿਹੜੇ ਅਸਲ ਫਾਈਟਰ ਸਨ ਨਾ ਜੀ ਕੰਮ ਕਰਨ ਵਾਲੇ, ਹੁਣ ਤਾਂ ਫਰਲੂ ਲੋਕ ਉੱਥੋਂ ਗੇਟ ਤੋਂ ਜਿਹੜੇ ਕੋਈ ਸ਼ੌਕੀ ਆਉਂਦੇ ਨੇ ਉਹਨੂੰ ਲੈ ਕੇ, ਇਹੋ ਜਿਹੇ ਥੋੜ੍ਹੇ ਬਹੁਤੇ ਨਾ ਫਿਲਮਾਂ ਬਣ ਰਹੀਆਂ ਅਤੇ ਨਾ ਫਾਈਟਰ ਰਿਹਾ ਉੱਥੇ, ਫਾਈਟਰ ਤਾਂ ਆਪਣੇ ਆਪਣੇ ਨਿਕਲ ਗਏ ਕੁਛ, ਉਹ ਹੁਣ ਤਾਂ ਮਾਸ਼ਾਅੱਲਾ ਸਾਰੇ ਹੀ ਸਾਡੀ ਤਰ੍ਹਾਂ ਓਵਰ ਏਜ ਹੋ ਗਏ ਸਾਰੇ, ਅਤੇ ਬੁਢਾਪੇ ਦੀ ਲਾਈਨ 'ਤੇ ਚਲੇ। ਹੁਣ ਮੈਂ ਕੰਮ ਕਰ ਸਕਦਾ ਜਿਹੜਾ ਮੈਂ ਪਹਿਲੇ ਕਰਦਾ ਸੀ, ਮਗਰ ਇਹ ਹੈ ਕਿ ਏਜ ਇਫੈਕਟ ਹੈਗਾ। ਇਸ ਤਰ੍ਹਾਂ ਉਹ ਵੀ ਵਿਚਾਰੇ ਆਪਣੇ ਰੋਜ਼ੀ ਦੇ ਤਲਾਸ਼ ਲਈ ਖਬਰੇ ਕਿੱਥੇ ਕਿੱਥੇ ਚਲੇ ਗਏ ਨੇ। ਅਤੇ ਇਹ ਹੈ ਕਿ ਤੁਸੀਂ ਅੱਜ ਕੱਲ੍ਹ ਮੈਨੂੰ ਪਤਾ ਲੱਗਿਆ ਕਿ ਸ਼ਾਇਰੀ ਵੀ ਕਰ ਰਹੇ ਹੋ। ਜੀ ਬਿਲਕੁਲ, ਅਲਹਮਦੁਲਿਲਾ ਸ਼ਾਇਰੀ ਮੈਂ ਕਰ ਰਿਹਾ। ਇੱਕ ਫਾਈਟਰ ਮਤਲਬ ਲੜਾਈ ਝਗੜੇ ਵਾਲਾ ਬੰਦਾ ਅਤੇ ਸ਼ਾਇਰੀ, ਇਹ ਕੁਛ ਸਮਝ ਨਹੀਂ ਆ ਰਹੀ। ਅਦਬ ਦਾ ਲਗਾਓ ਤਾਂ ਸਾਨੂੰ ਹੈ ਨਾ ਜੀ, ਕਿਉਂਕਿ ਉਸਤਾਦਾਂ ਜੇ ਲੋਕਾਂ 'ਚ ਬੈਠੇ ਹਾਂ। ਹਬੀਬ ਜਾਲ ਸਾਹਿਬ ਦੀ ਮਹਿਫਲ ਅਟੈਂਡ ਕੀਤੀ ਹੈ, ਉਸਤਾਦ ਦਾਮਨ ਸਾਹਿਬ ਨੂੰ ਦੇਖਦੇ ਰਹੇ ਹਾਂ, ਸਾਗਰ ਸਦੀਕੀ ਸਾਹਿਬ ਨੂੰ ਦੇਖ ਰਹੇ ਹਾਂ, ਤਮਾਮ ਜਿੰਨੇ ਵੀ ਆਪਣਾ ਕੋਈ ਮੁਸ਼ਾਇਰਾ ਹੁੰਦਾ ਸੀ ਸ਼ੌਕਤ ਹੁਸੈਨ ਰਿਜ਼ਵੀ ਦੇ ਘਰ, ਅਤੇ ਵੱਡੇ ਵੱਡੇ ਇੰਡੀਆ ਤੋਂ ਸ਼ਾਇਰ ਆਉਂਦੇ ਸੀ, ਅਤੇ ਚਲੇ ਜਾਂਦੇ ਸਨ ਦੇਖ ਕੇ ਕੋਨੇ 'ਚ ਬਹਿ ਕੇ ਸੁਣਦੇ ਸਨ, ਅਤੇ ਇਸ ਤਰ੍ਹਾਂ ਹੀ ਕੋਈ ਸ਼ੌਕ ਪੈਦਾ ਹੋ ਗਿਆ। ਅਤੇ ਆਪਣਾ ਕੋਈ ਸ਼ੇਰ ਅਨਾਇਤ ਕਰੋ ਸਾਨੂੰ ਹਾਜੀ ਹਸਨ ਸਾਹਿਬ। ਪਹਿਲੇ ਤਾਂ ਮੈਂ ਰਾਈ ਸਾਹਿਬ ਦੇ ਬਾਰੇ ਜਦੋਂ ਲਿਖਿਆ ਉਹ ਤੁਹਾਨੂੰ ਥੋੜ੍ਹਾ ਜਿਹਾ ਸੁਣਾ ਰਿਹਾ। ਐ ਦੋਸਤ ਤੇਰਾ ਗਮ ਮੈਂ ਭੁਲਾਊਂਗਾ ਕਿਸ ਤਰ੍ਹਾਂ, ਰੂਦਾ ਦੇ ਜ਼ਿੰਦਗੀ ਮੈਂ ਸੁਣਾਊਂਗਾ ਕਿਸ ਤਰ੍ਹਾਂ, ਖਾਮੋਸ਼ ਹੋ ਗਈ ਹੈ ਫਿਜ਼ਾਓਂ ਕੀ ਤੇਜ਼ੀਆਂ, ਖਾਮੋਸ਼ ਹੋ ਗਈ ਹੈ ਫਿਜ਼ਾਓਂ ਕੀ ਤੇਜ਼ੀਆਂ, ਸੋਇਆ ਹੈ ਗਹਿਰੀ ਨੀਂਦ ਜਗਾਊਂਗਾ ਕਿਸ ਤਰ੍ਹਾਂ, ਖਾਬੋਂ ਮੈਂ ਜਬ ਮਿਲੇਗਾ, ਖਾਬੋਂ ਮੈਂ ਜਬ ਮਿਲੇਗਾ ਜੀ ਭਰ ਕੇ ਰੋਊਂਗਾ, ਆਏਗਾ ਮੇਰੇ ਪਾਸ ਤੋਂ ਬਿਠਾਊਂਗਾ ਕਿਸ ਤਰ੍ਹਾਂ, ਅਲਫਾਜ਼ ਢੂੰਡਤਾ ਹੂੰ ਤਹਿਰੀਰ ਕੇ ਲੀਏ, ਕਤਬਾ ਤੇਰੀ ਲਹਿਦ ਕਾ ਲਿਖਾਊਂਗਾ ਕਿਸ ਤਰ੍ਹਾਂ, ਐਸਨ ਕਭੀ ਨਾ ਭੁੱਲੇਗਾ ਲੜਕਪਨ ਕੀ ਸ਼ੋਖੀਆਂ, ਯਾਦੋਂ ਮੈਂ ਤੇਰੇ ਸਾਥ ਮੈਂ ਖੇਲੂੰਗਾ ਕਿਸ ਤਰ੍ਹਾਂ। ਰਾਈ ਸਾਹਿਬ 'ਤੇ ਇੱਕ ਹੈ ਮਤਲਬ ਮੈਂ ਲਿਖਿਆ ਜਿਹੜਾ ਮੈਨੂੰ ਖੁਦ ਵੀ ਬੜਾ ਪਸੰਦ ਹੈ, ਲੋਕ ਵੀ ਪਸੰਦ ਕਰਦੇ ਹੈ, ਕਿ ਮਰਤੇ ਮਰਤੇ ਮਰੇ ਨਾ ਹਮ, ਮਰ ਜਾਤੇ ਤੋ ਅੱਛਾ ਥਾ, ਕਿਆ ਰੱਖਾ ਬੇਗਾਨੇ ਘਰ ਮੇ, ਘਰ ਜਾਤੇ ਤੋ ਅੱਛਾ ਥਾ, ਤੇਰੀ ਰਜ਼ਾ ਕੋ ਭੂਲ ਕੇ ਹਮਨੇ ਆਪਣੀ ਚਾਦਰ ਮੈਲੀ ਕੀ, ਕਾਮ ਜੋ ਤੂਨੇ ਦੀਏ ਥੇ ਹਮਕੋ, ਕਰ ਜਾਤੇ ਤੋ ਅੱਛਾ ਥਾ, ਕਲਮਾ ਨਬੀ ਕਾ ਪੜ ਕੇ ਭੀ ਦਿਲ ਕਾਬੂ ਨਾ ਹੋ ਸਕਾ, ਦਿਲ ਕੇ ਹਾਥੋਂ ਮਿਲੇਗੀ ਦੋਜ਼ਖ, ਡਰ ਜਾਤੇ ਤੋ ਅੱਛਾ ਥਾ, ਮੁਹਤਾਜ ਬਣਾਏ ਰੱਖਾ ਤੂਨੇ ਹਮਕੋ ਆਪਣੀ ਦੁਨੀਆ ਮੇ, ਕਾਮ ਕਿਸੀ ਕੇ ਆ ਕੇ ਦਾਮਨ ਭਰ ਜਾਤੇ ਤੋ ਅੱਛਾ ਥਾ, ਨਹੀਂ ਦਿੱਤਾ ਤਾਂ ਫਿਰ ਵੀ ਇਹ ਸਾਰੀਆਂ ਉਮੀਦਾਂ ਤੇਰੇ 'ਤੇ ਹੀ ਹੈ ਅੱਲਾ, ਆਸ ਉਮੀਦ ਲਗਾਏ ਮੈਂ ਤੋ ਬੈਠਾ ਹੂੰ ਦਰ ਤੇਰੇ ਪਰ, ਫਿਰ ਵੀ ਸਾਰੀਆਂ ਉਮੀਦਾਂ ਤੇਰੇ 'ਤੇ ਨਹੀਂ ਦਿੱਤਾ ਤਾਂ ਤੂੰ ਮਾਲਕ ਹੈ, ਆਸ ਉਮੀਦ ਲਗਾਏ ਮੈਂ ਤੋ ਬੈਠਾ ਹੂੰ ਦਰ ਤੇਰੇ ਪਰ, ਬਾਂਝ ਜ਼ਮੀਂ ਪੇ ਰਹਿਮ ਕੇ ਬਾਦਲ ਵਰ ਜਾਤੇ ਤੋ ਅੱਛਾ ਥਾ, ਜੀਤ ਕੀ ਖਾਤਿਰ ਲੜਤੇ ਲੜਤੇ ਜ਼ਿੰਦਗੀ ਆਪਣੀ ਬੀਤ ਗਈ, ਕਿਆ ਰੱਖਾ ਹੈ ਜੀਤ ਮੈਂ ਐਸਨ ਹਰ ਜਾਤੇ ਤੋ ਅੱਛਾ ਥਾ। ਵਾਹ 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 ਵਾਹ, ਨਹੀਂ ਨਹੀਂ ਤੁਸੀਂ ਹਰ ਕੇ ਵੀ ਜਿੱਤ ਜਾਂਦੇ ਹੋ, ਔਰ ਬੜੀ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ। ਤੁਸੀਂ ਬਹੁਤ ਸੀਨੀਅਰ ਆਰਟਿਸਟ ਹੋ, ਔਰ ਤੁਸੀਂ ਉਹਨਾਂ ਫਨਕਾਰਾਂ ਨਾਲ ਕੰਮ ਕੀਤਾ ਹੈ ਜਿਨ੍ਹਾਂ ਨੂੰ ਅਸੀਂ ਦੇਖਣ ਵਾਸਤੇ ਤਰਸਨੇ ਸਾਂ। ਅੱਲਾਹ ਤੁਹਾਨੂੰ ਹੋਰ ਜ਼ਿੰਦਗੀ ਦੇਵੇ ਔਰ ਹਿੰਮਤ ਦੇਵੇ, ਤੁਸੀਂ ਇਸ ਤਰ੍ਹਾਂ ਹੁਣ ਸ਼ਾਇਰੀ ਦੇ ਨਾਲ ਲੋਕਾਂ ਨੂੰ ਇੰਟਰਟੇਨ ਕਰਦੇ ਰਹੋ।
अगर तुहानू साड़ी वीडियो पसंद आई है तो अगली वीडियो ना फिर मुलाकात होएगी। अल्लाह हाफिज़। ये सब देखने के लिए अपनी आंखें और हमारा चैनल अलबेला टीवी खुला रखें।